हेलो एवरीवन, तुहाडे सारिआं दा स्वागत है जी तुहाडे अपने यूट्यूब चैनल इट्स जी के गुरु जी दे। दोस्तो, अज दी क्विज विच आपां पंजाब जी के दे मोस्ट इंपोर्टेंट एम सी क्यू की क्विज करन जा रहे हैं। ये एम सी क्यू तुहाडे एग्जाम के लिए बहुत ज़्यादा हैल्पफुल साबित होंगे। फ्रेंड, अज दी क्विज विच तुसी जिन्ना भी स्कोर करते हो वो अपनी ईमानदारी नाल वीडियो के एंड विच तुसी कमेंट बॉक्स च जरूर दसना जी। नाले अज दी वीडियो दी पीडीएफ तुसी साडे टेलीग्राम चैनल तो डाउनलोड कर सकते हो, उसका लिंक तुहानू डिस्क्रिप्शन बॉक्स च मिल जाएगा। तो वीडियो के एंड विच आपां जिन्हां साथियों ने लास्ट क्विज विच वधिया स्कोर किया सी उन्हां दे नां अनाउंस करांगे। इस तरह ही जिन्हां साथियों ने अज दी क्विज विच वधिया स्कोर किया उन्हां दे नां नैक्सट क्विज विच अनाउंस किए जाएंगे। फ्रेंड, वीडियो जेकर तुहानू वधिया लगे तो वीडियो नू लाइक करो तो ज़्यादा अपने दोस्तों के नाल शेयर करिओ जी। हाँ जी फ्रेंड, अज दी क्विज़ नू स्टार्ट करन तो पहला जेड़े भी साथी लाइव होए ने उन्हां सारिआं अगे मेरी एक छोटी जी रिक्वेस्ट हैगी है कि प्लीज़ एक बारी इस सैशन नू अपने वट्सएप ग्रुपां विच शेयर कर दो तां जो तुहाडे फ्रेंड भी इस क्विज़ नू जॉइन कर सकन। हाँ जी फ्रेंड, जल्दी तो जल्दी अपनी ईमानदारी नाल एक बार वीडियो नू शेयर कर दो जी। फ्रेंड, हरेक क्वेश्चन लई तुहानू 5 सैकेंड का समा मिलेगा, उस तो बाद मैं तुहानू क्वेश्चन का आंसर दसांगा। पर उस तो पहला तुसी अपनी ईमानदारी नाल एक बार वीडियो नू शेयर कर दो जी। हाँ जी, स्टार्ट करते हैं अज दी क्विज़ नू। फस्ट क्वेश्चन दिता होया, पंज तख्तां विच सब तो पुरातन तख्त केड़ा है? हाँ जी, तुहाडे कोल 5 सैकेंड है जी इस क्वेश्चन नू सोल्व करन दे लई। हाँ जी, जिन्हां साथियों ने इस क्वेश्चन का ऑप्शन नंबर सी चुनिया जी, श्री अकाल तख्त साहिब, उन्हों का आंसर करैक्ट हो जाएगा। चलते हैं जी नैक्सट क्वेश्चन वाल। हेठां दिते स्थानों विचों किहड़े स्थान ते पंज प्यारियां नूं अमृत छका के खालसे दी नींह रखी गई सी? हाँ जी, चार ऑप्शन ने। फस्ट हैगा जी तख्त श्री केसगढ़ साहिब, सैकेंड ऑप्शन हैगा जी तख्त श्री दमदमा साहिब, थर्ड ऑप्शन हैगा तख्त श्री पटना साहिब, तो फोर्थ हैगा जी तख्त श्री हजूर साहिब। हाँ जी, तुहाडे कोल 5 सैकेंड है जी। हाँ जी, जिन्हां साथियों ने इस क्वेश्चन का ऑप्शन नंबर ए चुनिया जी, तख्त श्री केशगढ़ साइड, उन्हों का आंसर करैक्ट हो जाएगा। नैक्सट क्वेश्चन वाल चलते हैं। हाँ जी, नैक्सट क्वेश्चन हैगा हजूर दे साहिब हेठां दित्तियां विचों किहड़ा दरिया के कंडे ते वसिया है? हाँ जी, चार ऑप्शन है। फस्ट हैगा जी कृष्णा, सैकेंड ऑप्शन हैगा जी कावेरी, थर्ड ऑप्शन हैगा गोदावरी, तो फोर्थ हैगा जी महानदी। हाँ जी, तुहाडे कोल 5 सैकेंड का समा हैगा इस क्वेश्चन नू सोल्व करन दे लई। हाँ जी, जिन्हां साथियों ने इस क्वेश्चन का ऑप्शन नंबर सी चुनिया जी गोदावरी, उन्हों का आंसर करैक्ट हो जाएगा। चलते हैं जी नैक्सट क्वेश्चन वाल। पूर्वी भारत विच सिक्खी दे प्रचार लई किहड़ा तख्त केंद्र मन्निया जांदा है? तुहाडे कोल 5 सैकेंड ने जी। हाँ जी, जिन्हां साथियों ने इस क्वेश्चन का ऑप्शन नंबर ए चुनिया जी तख्ता श्री पटना साहिब, उन्हों का आंसर करैक्ट हो जाएगा। नैक्सट क्वेश्चन हैगा जी, गुरु नानक देव जी गुरु गोबिंद सिंह जी दे नाम दी दफ्तरी मोर किसने जारी की? फिर तो रिपीट कर दें जी, गुरु नानक देव जी गुरु गोबिंद सिंह जी के नाँ की दफ्तरी मोर किसने जारी की? चार ऑप्शन ने। फस्ट हैगा जी बाबा दीप सिंह, सैकेंड ऑप्शन हैगा जी बंदा सिंह बहादुर, थर्ड ऑप्शन हैगा महाराजा रणजीत सिंह, तो फोर्थ हैगा जी बी ते सी दोवें। हाँ जी, जिन्हां साथियों ने इस क्वेश्चन का ऑप्शन नंबर बी चुनिया जी बंदा सिंह बहादुर, उन्हों का आंसर करैक्ट हो जाएगा। चलते हैं नैक्सट क्वेश्चन वाल। हाँ जी, नैक्सट क्वेश्चन हैगा 1746 जून का घल्लूघारा जिस विच लाहौर के दीवान लखपत राय विरुद्ध लड़द्या हज़ारां सिख मारे गए सन नू की कहिंदे हन? चार ऑप्शन ने। फस्ट हैगा जी वड्डा घल्लूघारा, सैकेंड ऑप्शन हैगा जी छोटा घल्लूघारा, थर्ड ऑप्शन हैगा बंदूकों की लड़ाई, तो फोर्थ हैगा जी उपरोक्त विचों कोई नहीं। हाँ जी, तुहाडे कोल 5 सैकेंड का समा हैगा। हाँ जी, जिन्हां साथियों ने इस क्वेश्चन का ऑप्शन नंबर बी चुनिया जी छोटा घल्लूघारा, उन्हों का आंसर करैक्ट हो जाएगा।
ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਹਾਂਜੀ, ਨੈਕਸਟ ਕੁਐਸਚਨ ਹੈਗਾ, ਮਲੇਰਕੋਟਲਾ ਨੇੜੇ ਬਣੀ ਯਾਦਗਾਰ ਕੁਪਰੋ ਹੀੜਾ ਕਿਸ ਦੀ ਯਾਦ ਵਿੱਚ ਬਣੀ ਹੋਈ ਹੈ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਛੋਟਾ ਘੱਲੂਕਾਰਾ, ਸੈਕਿੰਡ ਆਪਸ਼ਨ ਹੈਗਾ ਜੀ ਵੱਡਾ ਘੱਲੂਕਾਰਾ, ਥਰਡ ਆਪਸ਼ਨ ਹੈਗਾ ਜੀ ਨਦੌਣ ਦੀ ਲੜਾਈ, ਅਤੇ ਫੋਰਥ ਹੈਗਾ ਜੀ ਚਮਕੌਰ ਦੀ ਲੜਾਈ। ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਬੀ ਚੁਣਦੇ ਹੋ ਜੀ ਵੱਡਾ ਘੱਲੂਕਾਰਾ, ਤਾਂ ਤੁਹਾਡਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਅੰਗਰੇਜ਼ੀ ਹਕੂਮਤ ਅਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ? ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਜੀ। ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਜੀ 1809, ਉਹਨਾਂ ਦਾ ਆਂਸਰ ਕਰੈਕਟ ਹੋ ਜਾਵੇਗਾ। ਫਰੈਂਡ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ ਜੀ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਸੀ? ਤੁਹਾਡੇ ਕੋਲ 5 ਸੈਕਿੰਡ ਹੈ ਜੀ। ਹਾਂਜੀ, ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਡੀ ਚੁਣਦੇ ਹੋ ਜੀ 4, ਤਾਂ ਤੁਹਾਡਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਹਾਂਜੀ ਫਰੈਂਡ, ਇਸ ਕੁਐਸਚਨ ਦਾ ਆਂਸਰ ਤੁਸੀਂ ਕਮੈਂਟ ਬੋਕਸ 'ਚ ਦੱਸਣਾ। ਕੁਐਸਚਨ ਹੈਗਾ ਜੀ, ਇਹਨਾਂ ਵਿੱਚੋਂ ਕਿਸ ਨੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਮਹਾਰਾਜਾ ਰਣਜੀਤ ਸਿੰਘ, ਸੈਕਿੰਡ ਆਪਸ਼ਨ ਹੈਗਾ ਜੀ ਬੰਦਾ ਸਿੰਘ ਬਹਾਦਰ, ਥਰਡ ਆਪਸ਼ਨ ਹੈਗਾ ਜੀ ਬਾਬਾ ਦੀਪ ਸਿੰਘ, ਅਤੇ ਫੋਰਥ ਹੈਗਾ ਜੀ ਉਪਰੋਕਤ ਸਾਰਿਆਂ ਨੇ। ਹਾਂਜੀ, ਕੁਐਸਚਨ ਫਿਰ ਤੋਂ ਰਿਪੀਟ ਕਰ ਦਿੰਦੇ ਹਾਂ, ਇਹਨਾਂ ਵਿੱਚੋਂ ਕਿਸ ਨੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ? ਇਸ ਕੁਐਸਚਨ ਦਾ ਆਂਸਰ ਤੁਸੀਂ ਕਮੈਂਟ ਬੋਕਸ 'ਚ ਦੱਸਣਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਕੌਣ ਸੀ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਸ਼ੇਰ ਸਿੰਘ, ਸੈਕਿੰਡ ਆਪਸ਼ਨ ਹੈਗਾ ਜੀ ਤਾਰਾ ਸਿੰਘ, ਥਰਡ ਆਪਸ਼ਨ ਹੈਗਾ ਦਲੀਪ ਸਿੰਘ, ਅਤੇ ਫੋਰਥ ਹੈਗਾ ਜੀ ਨੋ ਨਿਹਾਲ ਸਿੰਘ। ਹਾਂਜੀ, ਤੁਹਾਡੇ ਕੋਲ 5 ਸੈਕਿੰਡ ਹੈ ਜੀ, ਤੁਸੀਂ ਦੱਸਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਛੋਟਾ ਪੁੱਤਰ ਕੌਣ ਸੀ? ਹਾਂਜੀ, ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਦਲੀਪ ਸਿੰਘ, ਉਹਨਾਂ ਦਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਹੈਗਾ ਜੀ, ਮੁਕਤੀ ਦੀ ਲੜਾਈ ਵਿੱਚ ਸਿੱਖ ਸੈਨਾ ਦੀ ਅਗਵਾਈ ਕਿਸ ਨੇ ਕੀਤੀ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਲਾਲ ਸਿੰਘ, ਸੈਕਿੰਡ ਆਪਸ਼ਨ ਹੈਗਾ ਜੀ ਤੇਜ ਸਿੰਘ, ਥਰਡ ਹੈਗਾ ਜੀ ਸ਼ਾਮ ਸਿੰਘ ਅਟਾਰੀਵਾਲਾ, ਅਤੇ ਫੋਰਥ ਹੈਗਾ ਜੀ ਰਣਜੋਤ ਸਿੰਘ। ਹਾਂਜੀ, ਤੁਹਾਡੇ ਕੋਲ 5 ਸੈਕਿੰਡ ਨੇ। ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਏ ਚੁਣਿਆ ਜੀ ਲਾਲ ਸਿੰਘ, ਤਾਂ ਤੁਹਾਡਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਰਣਜੋਤ ਸਿੰਘ ਦੀ ਅਗਵਾਈ ਹੇਠ ਕਿਹੜੇ ਯੁੱਧ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨੂੰ ਹਾਰ ਦਿੱਤੀ ਸੀ? ਹਾਂਜੀ, ਤੁਹਾਡੇ ਕੋਲ 5 ਸੈਕਿੰਡ ਹੈ ਜੀ। ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਬੀ ਚੁਣਿਆ ਜੀ ਬਦੋਬਾਲ ਦੀ ਲੜਾਈ, ਤਾਂ ਤੁਹਾਡਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਹੈਗਾ ਜੀ, ਲਾਹੌਰ ਦੀ ਸੰਧੀ ਕਿੰਨਾ ਦਰਮਿਆਨ ਹੋਈ? ਤੁਹਾਡੇ ਕੋਲ 5 ਸੈਕਿੰਡ ਹੈ ਜੀ। ਹਾਂਜੀ, ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਏ ਚੁਣਿਆ ਜੀ ਲਾਰਡ ਹਾਰਡਿੰਗ ਅਤੇ ਮਹਾਰਾਜਾ ਦਲੀਪ ਸਿੰਘ, ਤਾਂ ਤੁਹਾਡਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਹੈਗਾ ਜੀ, ਮੁਲਤਾਨ ਦੀ ਲੜਾਈ ਵਿੱਚ ਅੰਗਰੇਜ਼ਾਂ ਸੈਨਿਕਾਂ ਦੀ ਅਗਵਾਈ ਕਿਸ ਨੇ ਕੀਤੀ? ਚਾਰ ਆਪਸ਼ਨ ਹੈ ਜੀ। ਫਸਟ ਹੈਗਾ ਜੀ ਸ਼੍ਰੀ ਗੋ, ਸੈਕਿੰਡ ਆਪਸ਼ਨ ਹੈਗਾ ਜੀ ਜਨਰਲ ਵਿਸ਼, ਥਰਡ ਆਪਸ਼ਨ ਹੈਗਾ ਲਾਰਡ ਹਾਰਡਿੰਗ, ਅਤੇ ਫੋਰਥ ਹੈਗਾ ਜੀ ਲਾਰਡ ਡਲਹੌਜ਼ੀ। ਹਾਂਜੀ, ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਬੀ ਚੁਣਿਆ ਜੀ ਜਨਰਲ ਵਿਸ਼, ਉਹਨਾਂ ਦਾ ਆਂਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਹੈਗਾ ਜੀ, ਇਹਨਾਂ ਵਿੱਚੋਂ ਕਿਹੜੀ ਅੰਗਰੇਜ਼ ਸਿੱਖ ਲੜਾਈ ਨੂੰ ਬੰਦੂਕਾਂ ਦੀ ਲੜਾਈ ਵੀ ਆਖਦੇ ਹਨ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਰਾਮਨਗਰ ਦੀ ਲੜਾਈ, ਸੈਕਿੰਡ ਆਪਸ਼ਨ ਹੈਗਾ ਜੀ ਚਿੱਲਿਆਂਵਾਲਾ ਦੀ ਲੜਾਈ, ਥਰਡ ਆਪਸ਼ਨ ਹੈਗਾ ਮੁਲਤਾਨ ਦੀ ਲੜਾਈ,
ਅਤੇ ਫੋਰਥ ਹੈਗਾ ਜੀ ਗੁਜਰਾਤ ਦੀ ਲੜਾਈ। ਹਾਂਜੀ ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਡੀ ਚੁਣਿਆ ਜੀ ਗੁਜਰਾਤ ਦੀ ਲੜਾਈ ਉਹਨਾਂ ਦਾ ਆਨਸਰ ਕਰੈਕਟ ਹੋ ਜਾਵੇਗਾ। ਹਾਂਜੀ ਗੁਜਰਾਤ ਦੀ ਲੜਾਈ ਨੂੰ ਕੀ ਕਿਹਾ ਜਾਂਦਾ ਜੀ ਬੰਦੂਕਾਂ ਦੀ ਲੜਾਈ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਪੰਜਾਬ ਨੂੰ ਬ੍ਰਿਟਿਸ਼ ਸਮਰਾਜ ਵਿੱਚ ਮਿਲਾਉਣ ਦੀ ਘੋਸ਼ਣਾ ਕਿਸ ਨੇ ਕੀਤੀ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਲਾਰਡ ਹਾਰਡਿੰਗ, ਸੈਕਿੰਡ ਆਪਸ਼ਨ ਹੈਗਾ ਲਾਰਡ ਵੈਲਿੰਗਟਨ, ਥਰਡ ਆਪਸ਼ਨ ਹੈਗਾ ਜੀ ਲਾਰਡ ਡਲਹੋਜੀ, ਅਤੇ ਫੋਰਥ ਹੈਗਾ ਜੀ ਉਪਰੋਕਤ ਵਿੱਚੋਂ ਕੋਈ ਨੇ। ਹਾਂਜੀ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ, ਤੁਸੀਂ ਦੱਸਣਾ ਹੈ ਕਿ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਮਿਲਾਉਣ ਦੀ ਘੋਸ਼ਣਾ ਕਿਸ ਨੇ ਕੀਤੀ। ਹਾਂਜੀ ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਜੀ ਲਾਰਡ ਡਲਹੋਜੀ ਤਾਂ ਤੁਹਾਡਾ ਆਨਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਹੈਗਾ ਜੀ ਪੰਜਾਬ ਵਿੱਚ ਕਿਹੜੇ ਸਾਲ ਦੰਡ ਸੰਹਿਤਾ ਜਾਰੀ ਹੋਇਆ? ਹਾਂਜੀ ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਬੀ ਚੁਣਿਆ ਜੀ 1862 ਤਾਂ ਤੁਹਾਡਾ ਆਨਸਰ ਕਰੈਕਟ ਹੋ ਜਾਵੇਗਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਪੰਜਾਬ ਵਿੱਚ ਪਹਿਲੀ ਰੇਲਵੇ ਲਾਈਨ ਜਿਹੜੀ 8 ਫਰਵਰੀ 1859 ਨੂੰ ਸ਼ੁਰੂ ਹੋਈ ਸੀ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਚੱਲੀ ਸੀ? ਹਾਂਜੀ ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਲਾਹੌਰ ਤੋਂ ਮੁਲਤਾਨ ਤੱਕ, ਸੈਕਿੰਡ ਆਪਸ਼ਨ ਹੈਗਾ ਜੀ ਜਲੰਧਰ ਤੋਂ ਦਿੱਲੀ ਤੱਕ, ਥਰਡ ਆਪਸ਼ਨ ਹੈਗਾ ਅੰਮ੍ਰਿਤਸਰ ਤੋਂ ਮੁਲਤਾਨ ਤੱਕ, ਅਤੇ ਫੋਰਥ ਹੈਗਾ ਜੀ ਅੰਮ੍ਰਿਤਸਰ ਤੋਂ ਲਾਹੌਰ ਤੱਕ। ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਜੀ। ਹਾਂਜੀ ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਜੀ ਅੰਮ੍ਰਿਤਸਰ ਤੋਂ ਮੁਲਤਾਨ ਤੱਕ, ਉਹਨਾਂ ਦਾ ਆਨਸਰ ਕਰੈਕਟ ਹੋ ਜਾਵੇਗਾ। ਚੱਲਦੇ ਹਾਂ ਜੀ ਫਰੈਂਡ ਅੱਜ ਦੀ ਕੁਇਜ਼ ਦੇ ਲਾਸਟ ਕੁਐਸਚਨ ਵੱਲ। ਪੰਜਾਬ ਵਿੱਚ ਨਿਰੰਕਾਰੀ ਲਹਿਰ ਦੀ ਨੀਂਹ ਕਿਸ ਨੇ ਰੱਖੀ? ਚਾਰ ਆਪਸ਼ਨ ਨੇ। ਫਸਟ ਹੈਗਾ ਜੀ ਬਾਬਾ ਦਿਆਲ, ਸੈਕਿੰਡ ਆਪਸ਼ਨ ਹੈਗਾ ਜੀ ਸ਼ਿਵ ਦਿਆਲ, ਥਰਡ ਆਪਸ਼ਨ ਹੈਗਾ ਬਾਬਾ ਦਰਬਾਰਾ ਸਿੰਘ, ਅਤੇ ਫੋਰਥ ਹੈਗਾ ਜੀ ਰਤਨ ਸਿੰਘ। ਹਾਂਜੀ ਤੁਹਾਡੇ ਕੋਲ 5 ਸੈਕਿੰਡ ਨੇ। ਹਾਂਜੀ ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਏ ਚੁਣਦੇ ਹੋ ਜੀ ਬਾਬਾ ਦਿਆਲ ਤਾਂ ਤੁਹਾਡਾ ਆਨਸਰ ਕਰੈਕਟ ਹੋ ਜਾਵੇਗਾ। ਹਾਂਜੀ ਪੰਜਾਬ ਵਿੱਚ ਨਿਰੰਕਾਰੀ ਲਹਿਰ ਦੀ ਨੀਂਹ ਕਿਸ ਨੇ ਰੱਖੀ ਸੀ? ਬਾਬਾ ਦਿਆਲ ਜੀ ਨੇ। ਹਾਂਜੀ ਫਰੈਂਡ ਹੁਣ ਮੈਂ ਉਹਨਾਂ ਸਾਥੀਆਂ ਦੇ ਨਾਂ ਅਨਾਊਂਸ ਕਰਾਂਗਾ ਜਿਨ੍ਹਾਂ ਨੇ ਲਾਸਟ ਕੁਇਜ਼ ਵਿੱਚ ਵਧੀਆ ਸਕੋਰ ਕੀਤਾ ਸੀ। ਹਾਂਜੀ ਗਗਨਦੀਪ ਜੀ, ਬਹਾਦੁਰ ਜੀ, ਲਕਸ਼ਮੀ ਜੀ, ਮਨਪ੍ਰੀਤ ਜੀ, ਅਕਦੀਪ ਜੀ ਅਤੇ ਰਾਜਵਿੰਦਰ ਕੌਰ ਜੀ। ਫਰੈਂਡ ਜੇਕਰ ਤੁਹਾਨੂੰ ਅੱਜ ਦੀ ਕੁਇਜ਼ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਫਸਟ ਟਾਈਮ ਸਾਡੀ ਵੀਡੀਓ ਵੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ, ਜਿਸ ਦੇ ਨਾਲ ਤੁਹਾਨੂੰ ਸਾਡੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਨਾਲ ਮਿਲਦੀ ਰਹੇਗੀ। ਹਾਂਜੀ ਮਿਲਦੇ ਹਾਂ ਨੈਕਸਟ ਵੀਡੀਓ 'ਚ, ਉਦੋਂ ਤੱਕ ਦੇ ਲਈ ਟੇਕ ਕੇਅਰ।